ਦੋਸਤੋ ਅੱਜ ਇਹੋ ਜਿਹੇ ਮੁਲਕ ਦੀ ਗੱਲ ਕਰਾਂਗੇ ਜਿੱਥੇ ਹਵਾ ਬਿਲਕੁਲ ਸਾਫ਼ ਵਾ ਤੇ ਚਾਰੋਂ ਪਾਸੇ ਗ੍ਰੀਨਰੀ ਨੂੰ ਦੇਖ ਕੇ ਲੱਗਦਾ ਧਰਤੀ ਤੇ ਇਹ ਸਵਰਗ ਵਾ। ਤੁਸੀਂ ਠੀਕ ਸੁਣਿਆ, ਮੈਂ ਗੱਲ ਕਰਨ ਜਾ ਰਿਹਾ ਨਿਊਜ਼ੀਲੈਂਡ ਦੇ ਬਾਰੇ। ਨਿਊਜ਼ੀਲੈਂਡ ਆਉਣ ਦਾ ਹਰ ਕੋਈ ਚਾਹਵਾਨ ਆ। ਹਾਲ ਦੇ ਵਿੱਚ ਨਿਊਜ਼ੀਲੈਂਡ ਵੱਡੇ ਪੱਧਰ ਤੇ ਜਿਹੜੇ ਇਮੀਗ੍ਰੇਸ਼ਨ ਬਦਲਾਅ ਹੋਏ ਆ ਵਰਕ ਵੀਜ਼ਾ ਤੇ ਓਪਨ ਵਰਕ ਵੀਜ਼ਾ ਨੂੰ ਲੈ ਕੇ, ਉਸ ਦੇ ਬਾਰੇ ਵੀ ਆਪਾਂ ਤੁਹਾਨੂੰ ਦੱਸਾਂਗੇ ਤੇ ਨਾਲ-ਨਾਲ ਉਹ ਚੀਜ਼ਾਂ ਤੁਹਾਨੂੰ ਮੈਂ ਸਾਂਝੀਆਂ ਕਰਾਂਗਾ ਜਿਹੜੀਆਂ ਤੁਹਾਡੇ ਨਿਊਜ਼ੀਲੈਂਡ ਦੇ ਪਲਾਨ ਨੂੰ ਜਿਹੜਾ ਸੇਵ ਕਰ ਸਕਦੀਆਂ, ਸਿਕਿਉਰ ਕਰ ਸਕਦੀਆਂ ਤੁਹਾਡੇ ਫਿਊਚਰ ਨੂੰ। ਆਪਾਂ ਗੱਲ ਕਰਾਂਗੇ ਇਸ ਵੀਡੀਓ ਵਿੱਚ ਨਿਊਜ਼ੀਲੈਂਡ ਦੇ ਕਿੰਨੇ ਤਰ੍ਹਾਂ ਦੇ ਵਰਕ ਵੀਜ਼ੇ ਆ, ਖਾਸ ਕਰਕੇ ਐਗਰੀਗੇਟਡ EMPLOYE ਵਰਕ ਵੀਜ਼ਾ ਜੋ ਕਿ ਬਹੁਤ ਅਹਿਮ ਆ। ਨਿਊਜ਼ੀਲੈਂਡ ਆਉਣ ਵਾਸਤੇ ਸਭ ਤੋਂ ਜ਼ਿਆਦਾ ਪ੍ਰਾਇੋਰਟੀ ਇਸ ਵੀਜ਼ੇ ਨੂੰ ਦਿੱਤੀ ਜਾਂਦੀ ਹੈ। ਕਿਹੜੀਆਂ ਉਹ ਚੀਜ਼ਾਂ ਵਾ ਤੁਹਾਨੂੰ ਜੋ ਜਾਣਨੀਆਂ ਚਾਹੀਦੀਆਂ ਵਾ। ਨਾਲ-ਨਾਲ ਅਪ੍ਰੈਲ ਤੋਂ ਲੈ ਕੇ ਅਗਸਤ ਵਿੱਚ ਕਿਹੜੀਆਂ ਤਬਦੀਲੀਆਂ ਆ ਰਹੀਆਂ ਜਿਹਦੇ ਕਰਕੇ ਤੁਹਾਡਾ ਜਿਹੜੀ ਪਲੈਨਿੰਗ ਵਾ ਉਸ ਤੇ ਵੀ ਅਸਰ ਪੈ ਸਕਦਾ ਜਾਂ ਤੁਹਾਨੂੰ ਉਸ ਮੁਤਲਕ ਜਿਹੜੀ ਆ ਪਲੈਨਿੰਗ ਕਰਕੇ ਆਉਣਾ ਪਏਗਾ। ਤੇ ਉਸ ਤੋਂ ਬਾਅਦ ਜਿਹੜੀ ਅਗਲੀ ਗੱਲ ਕਰਨੀ ਹੈ ਗ੍ਰੀਨ ਲਿਸਟ ਦੇ ਬਾਰੇ। ਤੇ ਗ੍ਰੀਨ ਲਿਸਟ ਉਹ ਕਿਹੜੀਆਂ ਨਵੇਂ ਪ੍ਰੋਫੈਸ਼ਨ ਇਹਨਾਂ ਨੇ ਐਡ ਕੀਤੇ ਆ ਜਿਹਦੇ ਕਰਕੇ ਤੁਹਾਡੀ ਪੀਆਰ ਹੋ ਸਕਦੀ ਆ। ਨਾਲ ਇੱਕ ਨਵੀਂ ਲਿਸਟ ਲਾਂਚ ਹੋਈ ਹੈ ਐਨੂਅਲ, ਜਿਸ 'ਚ 47 ਜਿਹੜੀਆਂ ਨਵੇਂ ਪ੍ਰੋਫੈਸ਼ਨ ਐਡ ਕੀਤੇ ਗਏ ਆ ਪੀਆਰ ਪਾਥਵੇ ਵਾਸਤੇ। ਸੋ ਆਪਾਂ ਸਾਰੀਆਂ ਗੱਲਾਂ ਬਾਤਾਂ ਰੱਖਾਂਗੇ, ਵੀਡੀਓ ਨੂੰ ਧਿਆਨ ਨਾਲ ਦੇਖਣਾ। ਸੋ ਪਹਿਲਾਂ ਆਪਾਂ ਗੱਲ ਕਰਦੇ ਹਾਂ ਐਗਰੀਗੇਟਡ EMPLOYER ਵਰਕ ਵੀਜ਼ਾ ਵਾਸਤੇ। ਸੋ ਐਗਰੀਗੇਟਡ EMPLOYER ਵਰਕ ਵੀਜ਼ਾ ਨਿਊਜ਼ੀਲੈਂਡ ਸਭ ਤੋਂ ਜਿਹੜਾ ਫਾਸਟੈਸਟ 90% ਜਿਹੜੇ ਲੋਕ ਵਾ ਇਸ ਪਾਥਵੇ ਰਾਹੀਂ ਆਉਂਦੇ, ਖਾਸ ਕਰਕੇ ਚੜ੍ਹਦੇ ਤੇ ਲੈਂਦੇ ਪੰਜਾਬ ਵਾਲੇ। ਸੋ ਪਾਕਿਸਤਾਨ, ਇੰਡੀਆ ਤੋਂ ਕਾਫੀ ਲੋਕ ਇਸ ਵੀਜ਼ੇ ਨੂੰ ਜਿਹੜੇ ਆ ਲੈ ਕੇ ਆਉਂਦੇ ਆ। ਇਸ ਵੀਜ਼ੇ ਨੂੰ ਲੈ ਕੇ ਆਉਣ ਦੇ ਮੱਦੇਨਜ਼ਰ ਜਿਹੜੀਆਂ ਚੀਜ਼ਾਂ ਸੀ, ਕੁਝ ਵੱਡੇ ਪੱਧਰ ਦੇ ਬਦਲਾਅ ਹੋਏ ਆ। ਜਿਵੇਂ ਪਹਿਲਾਂ ਮੀਡੀਅਨ ਜਿਹਨਾਂ ਨੇ ਬੇਸ ਸੀਗੇ ਘੱਟੋ ਘੱਟ 24 ਸੀਗੇ, ਪਰ ਹੁਣ ਜੇ ਤੁਸੀਂ ਐਜ਼ ਏ ਫੋਰਨਰ ਤੁਸੀਂ ਆ ਰਹੇ ਆ ਇਸ ਵੀਜ਼ੇ ਤੇ, ਤਾਂ EMPLOYER ਨੂੰ ਘੱਟੋ ਘੱਟ $35 ਜਿਹੜੇ ਆ ਸ਼ੋ ਕਰਨੇ ਪੈਣੇ ਆ, ਜੋ ਕਿ EMPLOYER ਦੇ ਵੱਸ ਦੀ ਗੱਲ ਨਹੀਂ ਆ, ਕਿਸੇ ਦੇ ਵੀ ਵੱਸ ਦੀ ਗੱਲ ਨਹੀਂ ਆ ਅੱਜ ਦੇ ਹਾਲਾਤਾਂ ਦੀ ਜੇ ਨਿਊਜ਼ੀਲੈਂਡ ਗੱਲ ਕਰੀਏ। ਸੋ ਨਿਊਜ਼ੀਲੈਂਡ ਇਸ ਵੀਜ਼ੇ ਤੇ ਆਉਣ ਤੇ ਤੁਹਾਨੂੰ ਜਿਹੜਾ ਵਾ ਪਹਿਲਾਂ ਜਿਹੜੀਆਂ ਚੀਜ਼ਾਂ ਦਾ ਖਿਆਲ ਰੱਖਣਾ ਪੈਣਾ ਕਿ ਤੁਹਾਡਾ ਜਿਹੜਾ EMPLOYER ਆ ਉਹ ਐਗਰੀਗੇਟਡ ਹੈਗਾ ਵਾ। ਉਹਨੇ ਤੁਸੀਂ ਇਮੀਗ੍ਰੇਸ਼ਨ ਨਿਊਜ਼ੀਲੈਂਡ ਦੀ ਵੈਬਸਾਈਟ ਤੇ ਜਾ ਕੇ ਕੰਪਨੀ ਅੰਡਰ ਐਗਰੀਗੇਟਡ EMPLOYER ਲਿਸਟ ਦੇ ਚੈੱਕ ਕਰ ਸਕਦੇ ਆ। ਕੰਪਨੀ ਦਾ ਨਾਮ ਪਾ ਕੇ ਉਹ ਜਿਹੜੀ ਕੰਪਨੀ ਤੁਹਾਨੂੰ ਜੌਬ ਆਫਰ ਦੇ ਰਹੀ ਆ, ਤੇ ਜੌਬ ਆਫਰ ਦੇਣ ਤੋਂ ਪਹਿਲਾਂ EMPLOYER ਨੂੰ ਜੌਬ ਚੈੱਕ ਚੋਂ ਲੰਘਣਾ ਪੈਂਦਾ ਕਿ ਨਿਊਜ਼ੀਲੈਂਡ ਇਸ ਜੌਬ ਵਾਸਤੇ ਕੋਈ ਬੰਦਾ ਨਹੀਂ ਆ। ਸੋ ਉਹ ਪ੍ਰਕਿਰਿਆ ਜਿਹੜੀ ਆ ਲੀਗਲ ਵੇਸ ਤੇ, ਅਥੈਂਟਿਕ ਵੇ ਤੇ ਜੇ ਨਹੀਂ ਹੋਈ ਤਾਂ ਵੀ ਤੁਹਾਡਾ ਜਿਹੜਾ ਐਗਰੀਗੇਟਡ EMPLOYER ਵਰਕ ਵੀਜ਼ਾ ਨਹੀਂ ਲੱਗ ਸਕਦਾ। ਜੇ ਤੁਹਾਨੂੰ ਏਜੰਟ ਜਿਹੜਾ ਵਾ ਬਿਨਾਂ ਤੁਹਾਡੇ ਵਰਕ ਕੰਟਰੈਕਟ ਜਾਂ ਜੌਬ ਆਫਰ ਦਿੱਤੇ ਬਿਨਾਂ ਤੁਹਾਡੇ ਤੋਂ ਸਿੱਧਾ ਕਹਿ ਰਿਹਾ ਕਿ ਵੀਜ਼ਾ ਲੱਗ ਜਾਊਗਾ, ਤਾਂ ਇਹ ਸਰਾਸਰ ਸਕੈਮ। ਭੈਣਾਂ ਵਾ ਜ਼ਿਆਦਾਤਰ ਸਟੱਡੀ ਵੀਜ਼ਾ ਲੈ ਕੇ ਆਉਂਦੀਆਂ ਜਾਂ ਵਰਕ ਵੀਜ਼ੇ ਤੇ ਆਉਂਦੀਆਂ ਵਾ, ਤੇ ਜਾਂ ਵੀਰ ਭੈਣ ਭਰਾ ਵਰਕ ਵੀਜ਼ੇ ਤੇ ਆ ਕੇ ਸੋਚਦੇ ਅਸੀਂ ਆਪਣੀ ਫੈਮਿਲੀ ਮੰਗਾ ਲਈਏ, ਉਹਨਾਂ ਵਾਸਤੇ ਜਿਹੜਾ ਓਪਨ ਵਰਕ ਵੀਜ਼ਾ ਵਾ, ਜਿਹੜੇ ਪਾਰਟਨਰ ਵਾਸਤੇ ਤੁਸੀਂ ਜੇ ਤੁਸੀਂ ਵਰਕ ਵੀਜ਼ਾ ਤੇ ਆਪਣੇ ਪਾਰਟਨਰ ਨੂੰ ਓਪਨ ਵਰਕ ਵੀਜ਼ਾ ਲਗਵਾਉਣਾ ਵਾ, ਤਾਂ ਘੱਟੋ ਘੱਟ ਐਗਰੀਗੇਟਡ EMPLOYER ਵਰਕ ਵੀਜ਼ਾ ਵਾਲਿਆਂ ਨੂੰ $35 ਜਿਹੜੇ ਘੱਟੋ ਘੱਟ ਸ਼ੋ ਕਰਨੇ ਪੈਣੇ ਆ। ਪਰ ਓਪਨ ਵਰਕ ਵੀਜ਼ਾ ਵਾਸਤੇ ਜਿਹੜੀ ਸਭ ਤੋਂ ਪਹਿਲੀ ਤਬਦੀਲੀ ਹੋਈ ਹੈ, ਚਾਹੇ ਤੁਸੀਂ ਪੋਸਟ ਸਟੱਡੀ ਕਰ ਰਹੇ ਆ ਜਾਂ ਵੈਸੇ ਪਾਰਟਨਰ ਨੂੰ ਆਪਣੇ ਨੂੰ ਬੁਲਾਉਣਾ ਵਾ, ਤਾਂ ਓਪਨ ਵਰਕ ਵੀਜ਼ਾ ਵਾਲੇ ਹੁਣ ਕਿਤੇ ਵੀ ਨਿਊਜ਼ੀਲੈਂਡ ਨੌਕਰੀ ਕਰ ਸਕਦੇ, ਜੋ ਪਹਿਲਾਂ ਵੀ ਸੀਗਾ, ਪਰ ਨਾਲ ਆਪਣਾ ਕੰਮ ਵੀ ਖੋਲ ਸਕਦੇ ਆ ਤੇ ਉਸ ਕੰਮ ਵਿੱਚ ਆਪ ਵੀ ਸੈਲਫ EMPLOYMENT ਐਜ਼ ਏ ਵਰਕਰ ਕੰਮ ਕਰ ਸਕਦੇ ਆ। ਪਰ ਜਿਹੜੀ ਚੀਜ਼ ਨਹੀਂ ਕਰ ਸਕਦੇ, ਜੇ ਤੁਸੀਂ ਆਪਣਾ ਕੰਮ ਖੋਲਿਆ ਵਾ ਤਾਂ ਤੁਸੀਂ ਕਿਸੇ ਥਰਡ ਪਰਸਨ ਨੂੰ ਹਾਇਰ ਨਹੀਂ ਕਰ ਸਕਦੇ ਆਪਣੇ ਉਸ ਬਿਜ਼ਨਸ। ਸੋ ਇਹ ਜਿਹੜੀ ਹੈ ਇੱਕ ਰਿਆਇਤ ਦਿੱਤੀ ਗਈ ਹੈ, ਕਿਉਂਕਿ ਨਿਊਜ਼ੀਲੈਂਡ ਇਕਨੋਮੀ ਨੂੰ ਪੁਸ਼ ਕਰਨ ਦਾ ਇੱਕ ਜਰੀਆ ਬਣਾਇਆ ਵਾ ਕਿ ਓਪਨ ਵਰਕ ਵੀਜ਼ਾ ਵਾਲੇ ਵੀ ਛੋਟਾ ਮੋਟਾ ਕੋਈ ਵੀ ਆਪਣਾ ਬਿਜ਼ਨਸ ਕਰਨਾ ਚਾਹੁੰਦੇ ਆ ਤਾਂ ਇਸ ਵੀਜ਼ੇ ਦੇ ਤਹਿਤ ਕਰ ਸਕਦੇ ਆ। ਤਾਂ ਜੋ ਇੱਕ ਬੈਨੀਫਿਟ ਵੀ ਆ, ਤੁਸੀਂ ਆਪਣਾ ਕੰਮ ਖੋਲ ਕੇ ਮਾਲਕ ਹੋਵੋਗੇ, ਖੁਦ ਆਪਣਾ ਕੰਮ ਕਰੋਗੇ ਤੇ ਉਸ ਦੇ ਬਿਹਾਫ ਤੇ ਆਪਣਾ ਜਿੱਥੇ ਪੀਆਰ ਦਾ ਰਾਹ ਬਦਲਾ ਕਰ ਸਕਦੇ ਆ। ਹੁਣ ਇਹ ਗੱਲ ਕਰੀਏ ਕਿ ਜਿਹੜੀ ਤਬਦੀਲੀਆਂ ਕਿਹੜੀਆਂ ਆਈਆਂ। ਸੋ ਸਭ ਤੋਂ ਪਹਿਲਾਂ ਜਿਹੜੀ ਆ ਮਾਰਚ 9 ਨੂੰ ਤਬਦੀਲੀਆਂ ਆਈਆਂ, ਇੱਕ ਨਵੀਂ ਲਿਸਟ ਲਾਂਚ ਹੋਈ ਆ NOL, ਨਿਊ ਨੈਸ਼ਨਲ ਓਕੂਪੇਸ਼ਨ ਲਿਸਟ ਕਹਿੰਦੇ ਆ। ਇਹ 47 ਜਿਹੜੀਆਂ ਪ੍ਰੋਫੈਸ਼ਨ ਨਵੇਂ ਐਡ ਕੀਤੇ ਗਏ ਆ ਹੈਲਥ ਕੇਅਰ ਦੇ ਨਾਲ ਕੰਸਟਰਕਸ਼ਨ ਨੂੰ ਲੈ ਕੇ। ਇਸ ਲਈ ਤਾਂ ਲੈਵਲ 1 ਤੋਂ 3 ਵਾਲੇ ਆ, ਪਰ ਕੁਝ 4 ਤੇ 5 ਵਾਲੇ ਵੀ ਐਡ ਹੋਏ ਆ ਕਿਉਂਕਿ ਤਬਦੀਲੀਆਂ ਹੋਈਆਂ। ਕੁਝ ਅੱਪਰ ਵਾਲੇ ਜਿਹੜੇ ਲੈਵਲ ਵਾਲੇ ਉਹ ਲੈਵਲ 4-5 ਆਏ ਤੇ 4-5 ਵਾਲੇ ਲੈਵਲ 3 ਵਿੱਚ ਗਏ। ਅਪ੍ਰੈਲ 2026 ਨੂੰ ਵੱਡੇ ਪੱਧਰ ਦੀ ਤਬਦੀਲੀ ਹੋਣ ਜਾ ਰਹੀ ਹੈ। ਵਰਕ ਜਿਹੜਾ ਓਪਨ ਵਰਕ ਵੀਜ਼ੇ ਦੀ ਆਪਾਂ ਗੱਲ ਕੀਤੀ ਹੈ, ਉਹ ਜਿਹੜੀਆਂ ਨਵੇਂ ਜਿਹੜੇ ਓਪਨ ਵਰਕ ਵੀਜ਼ਾ ਲੱਗੂਗੇ, ਸੋ ਉਹ ਸੈਲਫ EMPLOYED ਜਾਂ ਆਪਣਾ ਕੰਮ ਖੋਲ ਸਕਦੇ ਆ, ਕਿਤੇ ਵੀ ਨੌਕਰੀ ਕਰ ਸਕਦੇ ਆ।
ਤੇ ਅਗਸਤ 2026 ਚ ਇੱਕ ਨਵੀਂ ਚੇਂਜਸ ਆ ਰਹੀਆਂ ਵਾ। ਜਿਵੇਂ ਆਪਾਂ ਗੱਲ ਕੀਤੀ ਹੈ ਕਿ ਘੱਟੋ ਘੱਟ ਐਗਰੀਗੇਟਰ ਇੰਪਲਾਇਰ ਵਰਕ ਵੀਜ਼ਾ ਜੇ ਕਿਸੇ ਨੇ ਲੈਣਾ, ਇੰਪਲਾਇਰ ਨੂੰ ਜਿਹੜੇ ਇੰਪਲਾਈ ਨੂੰ ਘੱਟੋ ਘੱਟ $35 ਜਿਹੜੇ ਆ ਦੇਣੇ ਪੈਣਗੇ। ਤੋਂ ਜਿਹੜਾ ਖਤਰਨਾਕ ਰੂਲ ਇਹ ਬਦਲਿਆ ਜਾ ਰਿਹਾ, ਇਮੀਗ੍ਰੇਸ਼ਨ ਅਗਸਤ 2026 ਵਿੱਚ ਕਰਨ ਜਾ ਰਹੀ ਹੈ। ਚਾਹੇ ਤੁਸੀਂ ਲੈਵਲ 1 ਵਾਂ, 2 ਆ ਜਾਂ 3 ਵਾਂ, 1 ਤੋਂ ਲੈ ਕੇ 3 ਵਿੱਚ ਲੈਵਲ ਵਿੱਚ ਕੋਈ ਵੀ ਤੁਹਾਡੀ ਓਕੂਪੇਸ਼ਨ ਹੈਗੀ ਆ, ਤੇ ਉਹਦੇ ਦੌਰਾਨ ਤੁਹਾਨੂੰ ਹੁਣ ਨਿਊਜ਼ੀਲੈਂਡ ਪਹਿਲਾਂ ਜਿਹੜਾ 2 ਸਾਲ ਦਾ ਸੀਗਾ, ਹੁਣ 5 ਸਾਲ ਦਾ ਨਿਊਜ਼ੀਲੈਂਡ ਵਿੱਚ ਵਰਕਿੰਗ ਐਕਸਪੀਰੀਅੰਸ ਕਰਨਾ ਪੈਣਾ। ਤੇ ਉਹਦੇ ਵਿੱਚ ਪਹਿਲੇ 2 ਸਾਲ ਮੀਡੀਅਨ ਵੇਜ ਜੋ ਵੀ ਗਵਰਨਮੈਂਟ ਦੇ ਚੱਲਦੇ ਆ ਉਹਦੇ ਮੁਤਲਕ, ਤੇ ਉਸ ਤੋਂ ਬਾਅਦ 2 ਸਾਲਾਂ ਬਾਅਦ ਉਹਨੂੰ ਗੁਣਾ ਕਰ ਲਓ 1.1 ਜਿਹੜੀ ਮੀਡੀਅਨ ਵੇਜ ਦੇ ਨਾਲ, ਇੰਨੀ ਜਿਹੜੀ ਆ ਪੇ ਰੇਟ ਤੁਹਾਡਾ ਹੋਣਾ ਚਾਹੀਦਾ ਵਾ। ਬਾਕੀ ਨਵਿਆਂ ਦੇ ਜਿਹੜੇ ਉਹ 35 ਦੇ ਹਿਸਾਬ ਨਾਲ ਚੱਲੇ। 5 ਸਾਲ ਦਾ ਨਿਊਜ਼ੀਲੈਂਡ ਵਿੱਚ ਐਕਸਪੀਰੀਅੰਸ ਕਰਨਾ, ਉੱਥੇ 5 ਸਾਲ ਦਾ ਵੀਜ਼ਾ ਤੇ 5 ਸਾਲ ਦਾ ਐਕਸਪੀਰੀਅੰਸ। ਸੋ ਕਹਿਣ ਦਾ ਮਤਲਬ ਆ ਕਿ 5 ਸਾਲ ਲਾਓ ਤੇ ਵਾਪਸ ਜਾਓ। ਇਨਡਾਇਰੈਕਟਲੀ ਵੇ ਨਾਲ ਮੈਨੂੰ ਤਾਂ ਦੇਖਣ ਨੂੰ ਇੰਜ ਲੱਗ ਰਿਹਾ। ਸੋ ਇਹ ਕਾਫੀ ਦੁਵਿਧਾ ਭਰਿਆ ਵਾ, ਕਿਉਂਕਿ ਜੇ ਕੋਈ 5 ਸਾਲਾਂ ਬਾਅਦ ਐਲੀਜੀਬਲ ਹੁੰਦਾ ਤਾਂ ਉਹ ਮੁੜ ਕੇ ਵਾਪਸ ਜਾਊਗਾ। ਇਹ ਨਿਊਜ਼ੀਲੈਂਡ ਇਮੀਗ੍ਰੇਸ਼ਨ ਨੇ ਹੱਲੇ ਤੱਕ ਕਲੈਰੀਫਾਈ ਨਹੀਂ ਕੀਤਾ, ਪਰ ਕਹਿ ਰਹੇ 2027 ਵਿੱਚ ਇੱਕ ਹੋਰ ਇਹ ਚੀਜ਼ ਐਡ ਕਰਨ ਜਾ ਰਹੇ, ਪਰ ਹੱਲੇ ਨਹੀਂ, ਜਿਹਦੇ ਵਿੱਚ ਇਹ 1 ਸਾਲ ਵਾਧੂ ਦਊਗੇ ਜਿਹੜੇ ਐਲੀਜੀਬਲ ਹੋ ਰਹੇ ਆ। ਦੇਖਦੇ ਆ ਉਹ ਚੀਜ਼ ਹੁੰਦੀ ਜਾਂ ਨਹੀਂ ਹੁੰਦੀ। ਸੋ ਦੂਜੀ ਜਿਹੜੀ ਚੀਜ਼ ਆ, ਟ੍ਰੇਡ ਤੇ ਟੈਕਨੀਸ਼ੀਅਨ ਵਾਸਤੇ ਨਵੇਂ ਪਾਥਵੇ ਲਾਂਚ ਹੋਣ ਜਾ ਰਹੇ ਅਗਸਤ ਵਿੱਚ, ਤੇ ਇਹਦੇ ਵਿੱਚ ਘੱਟੋ ਘੱਟ 4 ਸਾਲ ਐਕਸਪੀਰੀਅੰਸ ਕਿਸੇ ਵੀ ਟ੍ਰੇਡ ਵਾਲੇ ਨੂੰ ਚਾਹੀਦਾ ਵਾ। ਉਹਦੇ ਵਿੱਚ ਲੈਵਲ 4 ਦੀ ਕੁਆਲੀਫਿਕੇਸ਼ਨ ਨਿਊਜ਼ੀਲੈਂਡ ਦੇ ਬਰਾਬਰ, ਪਲੱਸ 18 ਮਹੀਨੇ ਘੱਟੋ ਘੱਟ ਜਿਹੜੇ ਆ ਤੁਹਾਨੂੰ ਨਿਊਜ਼ੀਲੈਂਡ ਐਕਸਪੀਰੀਅੰਸ ਹੋਣਾ ਚਾਹੀਦਾ। ਬਾਕੀ ਤੁਸੀਂ ਬਾਹਰੋਂ ਕਿਤੋਂ ਵੀ ਲਾ ਸਕਦੇ ਆ। ਤੇ ਕੁਝ ਟ੍ਰੇਡ ਜਿਹੜੀਆਂ ਹੈਗੀਆਂ ਉੱਚ ਮੋਸਟਲੀ ਹੁਣ ਆਈਲੈਟਸ ਜਿਹੜੀ ਆ ਮੈਂਡੇਟਰੀ ਕਰਤੀ ਆ। ਸੋ ਇਹ ਜਾਂ ਤੁਸੀਂ ਵੀਜ਼ਾ ਲਵਾ ਰਹੇ ਆ ਉਹਦੇ ਵਾਸਤੇ ਵੀ ਕਾਫੀ ਜਿਵੇਂ ਕਿ ਕੁਝ ਟ੍ਰੇਡ ਸੀਗੀਆਂ ਜਿਹ 'ਚ ਆਈਲੈਟਸ ਦੀ ਲੋੜ ਨਹੀਂ ਸੀਗੀ, ਪਰ ਹੁਣ ਜੇ ਤੁਸੀਂ ਇੰਡੀਆ ਪਾਕਿਸਤਾਨ ਤੋਂ ਵੀ ਆ ਰਹੇ ਆ, ਤੁਹਾਨੂੰ ਉਹਦੇ ਵਾਸਤੇ ਆਈਲੈਟਸ ਦੀ ਮੈਂਡੇਟਰੀ ਆ, ਜਾਂ ਤੁਸੀਂ PTE ਕਰਨੀ ਹੈ ਤਾਂ ਉਹ ਵੀ ਕਰ ਸਕਦੇ। ਮੈਂ ਕੁਝ ਚੀਜ਼ਾਂ ਤੁਹਾਡੇ ਸਾਹਮਣੇ ਰੱਖਾਂ ਕਿ ਜਿਹੜੀਆਂ ਚੀਜ਼ਾਂ ਕਰਕੇ ਤੁਹਾਡਾ ਵੀਜ਼ਾ ਰਿਜੈਕਟ ਹੋ ਸਕਦਾ ਵਾ ਜਾਂ ਵੀਜ਼ਾ ਤੇ ਅਸਰ ਪੈ ਸਕਦਾ ਵਾ। ਜੇ ਇੰਪਲਾਇਰ ਐਗਰੀਗੇਟਡ ਨਹੀਂ ਆ ਤੇ ਪਰ ਤੁਸੀਂ ਵਰਕ ਵੀਜ਼ਾ ਤੁਹਾਨੂੰ ਕੋਈ ਜੌਬ ਆਫਰ ਕਰ ਰਿਹਾ, ਤਾਂ ਇਹ ਵੀ ਇੱਕ ਸਕੈਮ ਆ। ਤੇ ਜੇ ਤੁਸੀਂ ਆਪਣਾ CV ਐਜ਼ ਏ ਵਰਕ ਐਕਸਪੀਰੀਅੰਸ ਲਾ ਰਹੇ ਆ ਤਾਂ ਵੀ ਵੀਜ਼ਾ ਰਿਜੈਕਟ ਹੋ ਜਾਏਗਾ, ਕਿਉਂਕਿ ਨਿਊਜ਼ੀਲੈਂਡ 'ਚ ਇੰਪਲਾਇਰ ਜਿੱਥੇ ਵੀ ਤੁਸੀਂ ਕੰਮ ਕੀਤਾ ਵਾ, ਇੱਕ ਸਿੰਪਲ ਚਾਹੇ A4 ਪੇਪਰ ਵਾ, ਕਿਉਂਕਿ ਜ਼ਿਆਦਾ ਹਾਈ-ਫਾਈ ਇੱਦਾਂ ਸਿਸਟਮ ਨਹੀਂ ਚੱਲਦਾ। ਕਿਉਂਕਿ ਆਪਾਂ ਇੰਡੀਆ ਪਾਕਿਸਤਾਨ 'ਚ ਕੀ ਕਰਦੇ ਆ, ਬੜੇ ਹਾਈ-ਫਾਈ ਲੋਗੋ ਲਾ ਲੂ ਕੇ ਸੋਚਦੇ ਕਿ ਇੱਕ ਲੈਟਰ ਪੈਡ ਹੋਵੇ ਪ੍ਰੋਪਰ। ਸੋ ਇਹ ਕੋਈ ਵੀ ਇੰਪਲਾਇਰ ਵੱਲੋਂ ਇੱਕ ਲੈਟਰ ਸਿੰਪਲ ਲਿਖਿਆ ਹੋਵੇ, ਤੁਹਾਡਾ ਉੱਥੇ ਕਿਹੜੀ ਪ੍ਰੋਫਾਈਲ ਆ, ਕੰਮ ਕੀਤਾ ਵਾ, ਉਹ ਲੱਗੇਗਾ, ਉਹਨੂੰ ਮਨਜ਼ੂਰੀ ਮਿਲਦੀ ਆ ਬਕਾਇਦਾ, ਤੇ ਉਹਨੂੰ ਵੈਰੀਫਾਈ ਵੀ ਕਰਦੇ ਆ। ਪਰ ਇਹ CV ਨੂੰ ਜਾਂ ਰਿਜ਼ਿਊਮੇ ਨੂੰ ਤੁਹਾਨੂੰ ਐਜ਼ ਏ ਵਰਕ ਐਕਸਪੀਰੀਅੰਸ ਕਾਊਂਟ ਨਹੀਂ ਹੁੰਦਾ। ਤੇ ਜੇ ਇੰਪਲਾਇਰ ਤੁਹਾਡੇ ਕੋਲ ਵੀਜ਼ਾ ਹਲੇ ਸ਼ੁਰੂ ਨਹੀਂ ਹੋਇਆ, ਪਹਿਲੀ ਲੱਖਾਂ ਮੰਗ ਰਿਹਾ ਵਾ ਰੁਪਏ, ਤਾਂ ਵੀ ਉਹ ਇੱਕ ਸਕੈਮ ਆ। ਤੇ ਮੈਡੀਕਲ ਤੇ ਪੁਲਿਸ ਕਲੀਅਰੈਂਸ ਜੇ ਸਰਟੀਫਿਕੇਟ ਤੁਸੀਂ ਲੇਟ ਨਾ ਸ਼ੁਰੂ ਕਰਦੇ ਆ ਤਾਂ ਤੁਹਾਡਾ ਵੀਜ਼ਾ ਆਉਣ 'ਚ ਵੀ ਉਨਾ ਲੇਟ ਹੋਊਗਾ। ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਕੁਝ ਤੁਹਾਨੂੰ ਖਿਆਲ ਰੱਖਣੀਆਂ ਪਊਗੀਆਂ। ਤੇ ਨਾਲ ਇੱਕ ਮੈਂ ਖਰਚੇ ਵਾਲੀ ਇੱਕ ਚੀਜ਼ ਬਣਾਈ ਆ ਕਿ ਜਿਵੇਂ ਹੁਣ ਨਿਊਜ਼ੀਲੈਂਡ ਇਮੀਗ੍ਰੇਸ਼ਨ ਦਾ ਜਿਹੜੇ ਖਰਚੇ ਸੀਗੇ, ਜਿਵੇਂ 2024 $740 ਸੀਗੀ ਸਾਰੀ ਫੀਸ, ਜੋ ਕਿ ਹੁਣ ਇਸ ਵੇਲੇ 1540 ਹੋ ਗਏ ਆ ਡਾਲਰ। ਸੋ ਇਹ ਜਿਹੜੀ ਫੀਸ ਵਾ, ਨਾਲ ਕੁਝ ਮੈਡੀਕਲ ਤੇ ਪੁਲਿਸ ਕਲੀਅਰੈਂਸ ਤੇ ਤੁਹਾਡਾ 2000 ਰੁਪਈਆ ਇੰਡੀਅਨ ਦੀ ਗੱਲ ਕਰ ਰਹੇ ਆ, ਪਾਕਿਸਤਾਨ ਦੇ ਮਲਟੀਪਲਾਈ ਕਰ ਲਓ 3-4 ਗੁਣਾ ਜ਼ਿਆਦਾ ਹੋ ਜਾਣਗੇ ਖਰਚਾ ਆ ਸਕਦਾ ਵਾ। ਸੋ ਮੋਟਾ ਸਾਰਾ ਖਰਚਾ BFS ਦੇ ਬਾਇਓਮੈਟ੍ਰਿਕਸ ਨਾਲ ਅਲੱਗ ਹੋਏਗਾ। 90,000 ਤੋਂ ਲੈ ਕੇ 1.5 ਲੱਖ ਤੱਕ ਜਿਹੜਾ ਖਰਚਾ ਇਹ ਆ ਸਕਦਾ ਵਾ ਤੁਹਾਡਾ। ਸੋ ਇੰਨਾ ਤੁਹਾਡੇ ਕੋਲ ਪੈਸਾ ਇਹ ਹੋਣਾ ਚਾਹੀਦਾ ਵਾ। ਤੇ ਜੇ ਇਸ ਤੋਂ ਇਲਾਵਾ ਤੁਹਾਡਾ ਏਜੰਟ ਵੱਧ ਪੈਸੇ ਮੰਗ ਰਿਹਾ ਤਾਂ ਮਤਲਬ ਉਹ ਤੁਹਾਨੂੰ ਠੱਗੀ ਮਾਰ ਰਿਹਾ। ਕਿਉਂਕਿ ਮੈਂ ਇਹ ਵੀ ਦੱਸ ਦਵਾਂ ਕਿ ਐਗਰੀਗੇਟਡ ਜਿਹੜਾ ਇੰਪਲਾਇਰ ਵਾ, ਇਹ ਨਾ ਸੋਚੋ ਕਿ ਇੰਪਲਾਇਰ ਦਾ ਕੋਈ ਖਰਚਾ ਨਹੀਂ। ਜੇ ਉਹ 5 ਉਹਨੇ ਇੰਪਲਾਇਰ ਹਾਇਰ ਕਰਨੇ, ਐਗਰੀਗੇਸ਼ਨ ਫੀਸ ਵਾ ਨਿਊਜ਼ੀਲੈਂਡ ਇਮੀਗ੍ਰੇਸ਼ਨ ਨੂੰ ਦੇਣੀ ਪੈਂਦੀ ਉਹਨੂੰ $775 ਆ ਸਾਲ ਦੇ। ਤੇ ਪਰ ਜੇ ਉਹਨੇ 6 ਇੰਪਲਾਇਰ ਕਰਨੀ ਹੈ ਤਾਂ $1280 ਆ। ਸੋ ਇੱਦਾਂ ਹੀ ਉਹਨੂੰ ਸਾਰੇ ਪ੍ਰੋਸੀਜਰ ਚੋਂ ਲੰਘਣਾ ਪੈਂਦਾ ਵਾ, ਤਾਂ ਜਾ ਕੇ ਉਹਦੀ ਲਿਸਟ ਵਿੱਚ ਨਾ ਆਉਂਦਾ। ਕੋਈ ਇੰਨਾ ਸੌਖਾ ਨਹੀਂ ਹੈ ਕਿ ਹਰ ਕੋਈ ਜਿਹੜਾ ਐਗਰੀਗੇਟ ਇੰਪਲਾਇਰ ਬਣ ਕੇ ਲਿਸਟ ਵਿੱਚ ਨਾ ਆ ਜਾਏ। ਸੋ ਉਹਨੂੰ ਪੇ ਕਰਨਾ ਪੈਂਦਾ ਵਾ। ਸੋ ਆਉਣ ਵਾਲੇ ਸਮੇਂ ਵਿੱਚ ਨਿਊਜ਼ੀਲੈਂਡ ਇਮੀਗ੍ਰੇਸ਼ਨ ਦੀਆਂ ਜਿੱਥੇ ਫੀਸਾਂ ਅਸਮਾਨ ਨੂੰ ਛੂਹ ਰਹੀਆਂ ਵਾ, ਇੰਪਲਾਇਰ ਤੇ ਸਕੰਜਾ ਕੱਸਿਆ ਜਾ ਰਿਹਾ ਕਿ ਲੋਕਲ ਜਿਹੜੇ ਆ ਇੱਥੋਂ ਦੇ ਵਸਨੀਕਾਂ ਨੂੰ ਜਾਂ ਲੋਕਲ ਜਿਹੜੇ ਇੱਥੇ ਮਾਈਗ੍ਰੈਂਟਸ ਆ ਉਹਨਾਂ ਨੂੰ ਹਾਇਰ ਕੀਤਾ ਜਾਵੇ। ਸੋ ਇੰਪਲਾਇਰ ਨੂੰ ਚਾਹੀਦੇ ਕੰਮ ਕਰਨ ਵਾਲੇ ਬੰਦੇ, ਪਰ $35 ਜਿਹੜੇ ਆ
ਦੇਣੇ ਬੜੇ ਮੁਸ਼ਕਲ ਆ। ਸੋ ਇਹ ਸਾਰੇ ਜਿਹੜੀਆਂ ਚੀਜ਼ਾਂ ਮੈਂ ਸੋਚਿਆ ਤੁਹਾਨੂੰ ਨਾਲ ਸਾਂਝੀਆਂ ਕਰਾਂ, ਕਿਉਂਕਿ ਜੇ ਤੁਸੀਂ ਨਿਊਜ਼ੀਲੈਂਡ ਆਉਣ ਦਾ 20 ਤੋਂ 26 ਸੋਚ ਰਹੇ ਆ, ਤਾਂ ਇਹ ਸਾਰੀਆਂ ਚੀਜ਼ਾਂ ਨੂੰ ਆਪਣੇ ਦਿਮਾਗ ਵਿੱਚ ਸੋਚ ਸਮਝ ਕੇ ਲੈ ਕੇ ਆਇਓ, ਕਿਉਂਕਿ ਨਿਊਜ਼ੀਲੈਂਡ ਕਿਤੇ ਆਉਣਾ ਤੁਹਾਨੂੰ ਮਹਿੰਗਾ ਨਾ ਪੈ ਜਾਵੇ। ਸੋ ਦੱਸਿਓ ਜਾਣਕਾਰੀ ਕਿਵੇਂ ਲੱਗੀ, ਇਸ ਨੂੰ ਲਾਈਕ ਤੇ ਕਮੈਂਟ ਕਰਨਾ। ਮਿਲਦੇ ਹਾਂ ਅਗਲੀ ਵੀਡੀਓ, ਤਦ ਤੱਕ ਲਈ ਰੱਬ ਰੱਖਾ।